पंजाब सरकार को काम न करो वायरस हो गया है और अकाली दल ने ये आरोप लगाया तो वहीं आम आदमी पार्टी के विधायकों ने विधानसभा के बाहर मास्क पहनकर प्रदर्शन किया। आपका आरोप है कि कैप्टन सरकार वादे पूरे नहीं करने की खातिर बहाने बना रही है। पंजाब विधानसभा के बाहर आम आदमी पार्टी के विधायकों ने मास्क पहनकर प्रदर्शन किया। किसान कर्ज माफी सहित अन्य मुद्दों को लेकर आम आदमी पार्टी ने कैप्टन सरकार की घेराबंदी की कोशिश की। जब आम आदमी पार्टी के विधायकों से मास्क पहनकर आने की वजह पूछी गई तो उनका कहना था कि पंजाब विधानसभा में कोरोना वायरस फैल चुका है, सरकार का खजाना खाली है, इसलिए एहतियात बरत रहे हैं। उधर अकाली दल ने सरकार पर सूबे के कर्मचारियों से वादा खिलाफी किए जाने का आरोप लगाया और कैप्टन सरकार के खिलाफ प्रदर्शन किया। अकाली दल के नेता बिक्रमजीत सिंह मजीठिया ने कहा कि पंजाब सरकार काम कोरोना वायरस से प्रभावित है और इसीलिए जनता से किए वादों को पूरा करने की बजाय बहाने बनाए जा रहे हैं। ਸਰਕਾਰੀ ਇੱਥੇ ਹਸਪਤਾਲ ਹੈ ਨਹੀਂ, ਦਵਾਈਆਂ ਇਹਨਾਂ ਕੋਲ ਹੈ ਨਹੀਂ, ਇਲਾਜ ਇਹਨਾਂ ਕੋਲ ਹੈ ਨਹੀਂ ਔਰ ਸਭ ਤੋਂ ਵੱਡੀ ਗੱਲ ਬਜਟ ਇਹਨਾਂ ਕੋਲ ਹੈ ਨਹੀਂ ਅਤੇ ਇਸ ਕਰਕੇ ਬੈਟਰ ਆ ਕਿ ਅਸੀਂ ਮਾਸਕ ਬੰਨ ਕੇ ਆਈਏ ਅਤੇ ਜਿਹੜਾ ਕੋਰੋਨਾ ਵਾਇਰਸ ਉਹਦੇ ਤੋਂ ਆਪਣੇ ਆਪ ਨੂੰ ਬਚਾ ਰੱਖੀਏ। ਜਿਹੜਾ ਸਰਕਾਰ ਦੇ ਵਿੱਚ ਆ ਗਿਆ ਇਸ ਵੇਲੇ ਪੂਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਵੀ ਉਹ ਫੈਲ ਜੂਗਾ। ਫਿਰ ਜੋ ਉਮੀਦੇ ਹੈ ਆਵਾਜ਼ ਆਵਾਜ਼ ਬੰਨਣ ਕੇ ਲਈ ਵਾਪਸ ਭੇਜਾ ਤੋ ਬਿਲਕੁਲ ਆਵਾਜ਼ ਤੋਂ ਉਠਾਏਂਗੇ ਔਰ ਕਿਸਾਨ ਕੀ ਆਵਾਜ਼ ਨਹੀਂ ਉਠਾਏਂਗੇ ਤੋ ਕਿਸਕੀ ਆਵਾਜ਼ ਉਠਾਏਂਗੇ ਔਰ ਬਾਕੀ ਸਰਕਾਰ ਕੋ ਕਾਮ ਕਰੋ ਨਾ ਵਾਇਰਸ ਇਹ ਹੋ ਗਿਆ ਉਸਕੇ ਲਈ ਆਜ ਹਮਨੇ ਯੇ ਚੀਨ 'ਚ ਹੋਇਆ ਕੋਰੋਨਾ ਵਾਇਰਸ ਪੰਜਾਬ ਦੀ ਕਾਂਗਰਸ ਦੀ ਸਰਕਾਰ ਨੂੰ ਹੋਇਆ ਕੋਰੋਨਾ ਵਾਇਰਸ ਕਿ ਕੋਈ ਕੰਮ ਨਹੀਂ ਕਰਨਾ। ਔਰ ਦੁੱਖ ਦੀ ਗੱਲ ਇਹ ਹੈ ਉਹਨਾਂ ਮੁਲਾਜ਼ਮਾਂ ਦਾ 3 ਸਾਲ ਦਾ 5,000 ਕਰੋੜ ਦਾ DA ਕਾਂਗਰਸ ਦੀ ਸਰਕਾਰ ਖਾ ਗਈ ਹੈ। ਜੇ ਉਹ ਵਿਚਾਰੇ ਧਰਨੇ ਦਿੰਦੇ ਨੇ ਕਿ ਐਜੀਟੇਸ਼ਨ ਕਰਦੇ ਨੇ, ਡਾਂਡਾ ਸੋਟੇ ਪਾਣੀ ਦਾ ਬਿਸ਼ਾਰਾ ਉਹਨਾਂ ਦੇ ਪੈ ਰਹੀਆਂ ਨੇ। ਅਸੀਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇੱਥੇ ਅੱਜ ਧਰਨਾ ਲਾਇਆ, ਜਿਹੜੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੇ ਉਹਨਾਂ ਦੀਆਂ ਪੂਰੀਆਂ ਕਰੋ। ਦਰਅਸਲ ਸਦਨ ਮੇਂ ਪੰਜਾਬ ਕੇ ਮੁੱਖ ਮੰਤਰੀ ਨੇ ਸਮਾਰਟਫੋਨ ਬਾਂਟਨੇ ਮੇਂ ਹੋ ਰਹੀ ਦੇਰੀ ਕੇ ਲਈ ਚੀਨ ਮੇਂ ਫੈਲੇ ਕੋਰੋਨਾ ਵਾਇਰਸ ਕੋ ਵਜਹ ਬਤਾਇਆ ਥਾ। ਉਨ੍ਹੋਂਨੇ ਕਹਾ ਥਾ ਕਿ ਕੋਰੋਨਾ ਵਾਇਰਸ ਕੇ ਖਤਮ ਹੋਤੇ ਹੀ ਚੀਨ ਸੇ ਸਪਲਾਈ ਹੋਗੀ ਔਰ ਸਮਾਰਟਫੋਨਸ ਬਾਂਟ ਦਿਏ ਜਾਏਂਗੇ। ਬਸ ਫਿਰ ਕਿਆ ਥਾ, ਵਿਰੋਧੀਓ ਨੇ ਕੈਪਟਨ ਸਰਕਾਰ ਕੋ ਨਿਸ਼ਾਨੇ ਪਰ ਲੇ ਲਿਆ। ਚੰਡੀਗੜ੍ਹ ਸੇ ਤਪਿਨ ਮਲਹੋਤਰਾ, ਜ਼ੀ ਮੀਡੀਆ। हमसे जुड़े रहने के लिए हमारे YouTube चैनल को सब्सक्राइब करें और नए वीडियो की नोटिफिकेशन के लिए बेल आइकन को दबाएं। और अगर आप ये वीडियो Facebook पर देख रहे हैं तो हमारे पेज को लाइक और शेयर जरूर करें। धन्यवाद।